पंजाब विधानसभा दी चोणां 30 जनवरी 2012 नूं होण जा रहीआं ने, जिस विच 1.76 करोड़ दे करीब वोटर अपने वोट हक की वरतों करनगे। इन्हां चोणां नूं लैके वख-वख सियासी पार्टियां दे उम्मीदवारां ने अपनियां सरगर्मियां तेज कर दित्तियां ने। साडी कोशिश है कि पंजाब दे वख-वख विधानसभा हलकियां विच जाके पिछले 5 सालां दौरान होए विकास कार्यां बारे तुहानूं जानकारी देना अते मौजूदा सियासी तस्वीर नूं तुहाडे सामने पेश करना। हल्के दे हाल विच अज असीं आ पहुंचे हैं मोगा जिले दे हलका निहाल सिंह वाला। निहाल सिंह वाला एक राखवां हलका है ते काफी पिछड़े होण तो बाद आओ जानने की कोशिश करते हैं कि इस हलके विच पिछले सालां दे विच किन्ना विकास कार्य होया। जिला मोगा च पैंदा विधानसभा हलका निहाल सिंह वाला निरोल रूप च पेंडू हलका है। लुधियाना फिरोजपुर कौमी मार्ग ते वसिया निहाल सिंह वाला एक पासिओं जिथे जगराउंड नाल लगदा है, उथे इसका कुछ हिस्सा विधानसभा हलका बागा पुराणा नूं भी सौंदा है। हलके च ज्यादा वसों पछड़ियां श्रेणियां दे होण कारण इस नूं राखवां रख्या गया है। छोटे जिहे पिंड तों वड्डे कस्बे दा रूप धारण कर चुके निहाल सिंह वाला दे वासी पिछले लंबे समय तों इत्थे नगर कौंसल स्थापित करन दी मंग करदे आ रहे ने। 64 वड्डे पिंडां ते कुछ कस्बियां दे सरूप वाले इस हलके दे ज्यादातर लोग खेतीबाड़ी नाल जुड़े हुए ने। हलके च कोई वड्डा उद्योग ना होण कारण जिथे काफी लोग होरना शहरां विच नौकरियां करदे ने, उथे हजारां लोग बेरोजगारी दे शिकार भी ने। साल 2008 च हुई नवीं हदबंदी तों बाद विधानसभा हलका निहाल सिंह वाला दे भूगोलिक नक्शे च बहुती रद्दोबदल नहीं कीती गई। इस हलके च निहाल सिंह वाला तहसील अते मोगा तहसील दा कानूको सर्कल अजीतवाल ते बुटर कलां आउंदे ने। जेकर विधानसभा हलका निहाल सिंह वाला दे वोट अंकड़ियां ते नजर मारीए तां 1 जनवरी 2011 दे चोण कमिशन दे अंकड़ियां मुताबक इस हलके दे कुल वोटरां दी गिनती 1,69,488 है, जिन्हां च 90,347 मर्द अते 79,141 औरत वोटर शामिल ने। लोक सभा हलका फरीदकोट दे अधीन आउंदे विधानसभा हलका निहाल सिंह वाला दे वासियां दे सियासी रुझान दी गल करिए तां इत्थों दे लोक किसी सियासी पार्टी नालों उम्मीदवार दी निजी शख्सियत नूं ज्यादा महत्ता दिंदे ने। 2007 दीआं विधानसभा चोणां च इत्थों दे लोकां ने इस गल दा सबूत भी दित्ता। इन्हां चोणां च आजाद उम्मीदवार वजों चोण लड़न वाले अजीत सिंह शांत ने 38,236 वोटां हासिल करके अकाली अते कांग्रेस दे उम्मीदवारां नूं मात दित्ती सी। अकाली उम्मीदवार जरनैल सिंह नूं 36,604 वोटां पईआं सन, जदकि कांग्रेस दे उम्मीदवार बाबू सिंह नूं महज 12,401 वोटां नाल सबर करना पिया सी। 2009 ਦੀਆਂ ਲੋਕ ਸਭਾ ਚੋਣਾਂ 'ਚ ਫਰੀਦਕੋਟ ਲੋਕ ਸਭਾ ਹਲਕੇ ਅਧੀਨ ਆਉਂਦੇ ਇਸ ਹਲਕੇ ਤੋਂ ਅਕਾਲੀ ਦਲ ਦੀ ਉਮੀਦਵਾਰ ਬੀਬੀ ਪਰਮਜੀਤ ਕੌਰ ਗੁਲਸ਼ਨ ਨੂੰ 56,787 ਵੋਟਾਂ ਪਈਆਂ, ਜਦੋਂ ਕਿ ਉਹਨਾਂ ਦੇ ਵਿਰੋਧੀ ਕਾਂਗਰਸੀ ਉਮੀਦਵਾਰ ਸੁਖਵਿੰਦਰ ਸਿੰਘ ਡੈਨੀ ਨੂੰ 51,072 ਵੋਟਾਂ ਮਿਲੀਆਂ। ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਜਿੱਤਣ ਤੋਂ ਬਾਅਦ ਅਜੀਤ ਸਿੰਘ ਸ਼ਾਂਤ ਕਾਂਗਰਸ 'ਚ ਸ਼ਾਮਲ ਹੋ ਗਏ, ਪਰ ਇਸ ਦੇ ਬਾਵਜੂਦ ਵੀ ਉਹ ਹਲਕੇ ਦਾ ਵਿਕਾਸ ਨਹੀਂ ਕਰਵਾ ਸਕੇ। ਬੇਸ਼ੱਕ ਮੌਜੂਦਾ ਸਰਕਾਰ ਇਸ ਹਲਕੇ 'ਚ ਕਰੋੜਾਂ ਰੁਪਏ ਦੇ ਵਿਕਾਸ ਕਾਰਜ ਕਰਵਾਉਣ ਦਾ ਦਾਅਵਾ ਕਰਦੀ ਹੈ, ਪਰ ਇਹਨਾਂ ਦਾਅਵਿਆਂ ਦੀ ਹਕੀਕਤ ਨੂੰ ਹਲਕੇ ਦੇ ਲੋਕ ਇੰਜ ਬਿਆਨ ਕਰਦੇ ਨੇ। ਪਰੇਸ਼ਾਨੀਆਂ ਦੇਖ ਲਓ ਜੀ, ਨਾ ਤਾਂ ਨਾਲੀਆਂ ਦੇ ਕੋਈ ਸਹੂਲਤਾਂ ਜੀ, ਨਾਲੀਆਂ ਦੇ ਸਾਲ ਕੋਇਆ ਬਣਾਈਆਂ ਨੂੰ ਜੀ, ਨਾਲੀਆਂ ਦਾ ਟੁੱਟੀਆਂ ਪਈਆਂ ਮੰਦਾ ਹਾਲ ਆ ਜੀ। ਆਹ ਸਾਫ਼ ਸਫਾਈ ਤੁਸੀਂ ਦੇਖ ਲਓ ਜੀ, ਛੱਪੜ ਦੀ ਨਾਲੇ ਦੀ ਕੋਈ ਸਫਾਈ ਨਹੀਂ ਹੋ ਰਹੀ। ਜੋ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਇਹਦੇ ਵਿੱਚ ਜੋ ਵੀ ਸਾਨੂੰ ਗਰੀਬਾਂ ਨੂੰ ਸਹੂਲਤਾਂ ਅੱਜ ਤੱਕ ਪਹੁੰਚਦੀ ਨਹੀਂ, ਉਹ ਅਫਸਰਾਂ ਤੱਕ ਸੀਮਤ ਰਹਿ ਜਾਂਦੀ ਹੈ। ਜੋ ਕੁਝ ਸਗਨ ਸਕੀਮਾਂ ਸਾਡੀਆਂ, ਹਜੇ ਬਹੁਤ ਸਗਨ ਸਕੀਮਾਂ ਵੀ ਲਟਕਦੀਆਂ, ਬੁਢਾਪਾ ਪੈਨਸ਼ਨਾਂ ਉਹ ਅਧੂਰੀਆਂ ਪਈਆਂ, ਉਹ ਨਹੀਂ ਮਿਲਦੀਆਂ। ਪਹਿਲਾਂ ਤਾਂ ਕੈਪਟਨ ਦਾ ਰਾਜ ਸੀਗਾ, ਉਦੋਂ ਉਹ ਕਹਿੰਦੇ ਰਿੱਟ ਲੱਗ ਗਈ ਹੈ, ਉਦੋਂ ਦੇ ਮੈਂ ਬਹੁਤ ਗੇੜੇ ਮਾਰੇ ਆ, ਹੁਣ ਉਹ ਕਹਿੰਦੇ ਆ ਗਏ ਪੈਸੇ, ਮੇਰੀ ਫਾਈਲ 'ਤੇ ਐਨ ਸਾਈਨ ਕਰਾ ਲਏ ਸਾਰਾ ਕੁਛ। ਉਹ ਜਿਹੜਾ ਮੂਹਰੇ ਕਲਰਕ ਆ ਉਹ 1,000 ਰੁਪਇਆ ਮੰਗਦਾ ਜੀ, ਮੈਂ ਦਿੱਤਾ ਨਹੀਂ, ਅਤੇ ਉੱਥੇ ਉਹ ਰੌਲਾ ਪੈ ਗਿਆ, ਉਹ ਕਹਿੰਦਾ 1,000 ਲੈਣਾ, ਅਤੇ ਮੇਰਾ ਚੈੱਕ ਉਹ ਕੈਂਸਲ ਕਰਤਾ, ਮੈਨੂੰ ਅਜੇ ਤੱਕ ਮਿਲਿਆ ਨਹੀਂਗਾ। ਬਹੁਤ ਗੇੜੇ ਮਾਰ ਲਏ। ਘਰ 'ਚ ਕੋਈ ਨਹੀਂ ਬਰੇ, ਜਿਹੜੀਆਂ ਲਾਈਟਾਂ ਨੇ ਲਾਈਆਂ, ਠੀਕ ਹੈ ਨਾ, ਉਹਨਾਂ 'ਚ ਅੱਧੀਆਂ ਬੰਦ ਪਈਆਂ ਨਾ, ਠੀਕ ਹੈ। ਇੱਕ ਜਿਹੜਾ ਹੁਣ ਨਵਾਂ ਵਿਕਾਸ ਕਰ ਰਹੇ ਆ, ਪਿੰਡ ਟੁੱਟੀ ਕਿੱਥੇ ਬਾਜਾ ਪੱਤੀ ਆ, ਉੱਥੇ ਪਾਣੀ ਦਾ ਫਿਲਟਰ ਲਾ ਰਹੇ ਆ, ਵੀ ਗਰੀਬ ਬੰਦਿਆਂ ਨੂੰ ਪਾਣੀ ਦਾ ਫਾਇਦਾ ਹੋਏ। ਨੌਜਵਾਨ ਜਿਹੜੇ ਹੈਗੇ ਆ ਮੁੰਡੇ, ਜਿਨ੍ਹਾਂ ਨੂੰ ਉਹਨਾਂ ਦੇ ਘਰ ਦੇ ਬਹੁਤ ਜ਼ਿਆਦਾ ਕੰਪੈਲ ਕਰਦੇ ਆ ਖੇਡਣ ਵਾਸਤੇ, ਉਹੀ ਖੇਡ ਰਹੇ ਆ, ਕੋਈ ਗੌਰਮੈਂਟ ਐਡੀ ਜ਼ਿਆਦਾ ਵੱਡੀ ਕੋਸ਼ਿਸ਼ ਨਹੀਂ ਕਰ ਰਹੀ ਮੁੰਡਿਆਂ ਨੂੰ ਖੜਾਉਣ ਵਾਸਤੇ। ਟੈਂਪੂ ਦੇ ਸੜਕਾਂ ਦਾ ਇੰਨਾ ਬੁਰਾ ਹਾਲ ਆ ਜੀ, ਕਿ ਸਵਾਰੀਆਂ ਸਾਨੂੰ ਪਰੇਸ਼ਾਨ ਹੋ ਜਾਂਦੀਆਂ, ਵੀ ਇਹਨਾਂ ਨੇ ਜੇ ਆਪਾਂ ਕੰਮ ਕਰੀਏ ਤਾਂ ਇਹਨਾਂ ਨੂੰ ਹੱਥ ਜੋੜਨ ਦੀ ਕੀ ਲੋੜ ਆ, ਬੋਟ ਆਟੋਮੈਟਿਕ ਮਿਲੇ,
ਤੇ ਮੁੜ ਕੇ ਲੋਕਾਂ ਨੂੰ ਮੰਗਦੇ ਫਿਰਦੇ ਆ, ਕੋਈ ਫਾਇਦਾ ਨਹੀਂ ਨਿਕਲਦਾ। ਜਦੋਂ ਕੰਮ ਕਰਦੇ ਕੰਮ ਤਾਂ ਬੁਰੀ, ਤੁਸੀਂ ਆਪ ਜਾ ਕੇ ਦੇਖੋ ਬੁਰਾ ਹਾਲ ਹੈ ਸੜਕਾਂ ਦਾ, ਇੱਥੋਂ ਲੈ ਕੇ ਜਗਰਾਉਂ ਤੱਕ ਬੁਰਾ ਹਾਲ ਹੀ ਬੁਰਾ ਹਾਲ ਹੈ। ਹਸਪਤਾਲ ਜਾ ਕੇ ਦੇਖ ਲਓ ਬੁਰਾ ਹਾਲ ਆ, ਸੁੰਡ ਪਾਣੀ ਦੇ ਵਿੱਚ ਡੇਢੇ ਸੁੰਡ ਆਉਂਦੇ ਆ ਟੂਟੀਆਂ ਦੇ, ਅਤੇ ਇਹ ਦੱਸੋ ਹੁਣ ਬਿਮਾਰ ਨਾ ਹੁਣ ਤਾਂ ਕੀ ਕਰਨਗੇ। ਪੰਜਾਬ ਸਰਕਾਰ ਨੇ ਆਹਦੇ ਬਣਾ ਦੇ ਪੈਲਸ, ਵੀ ਵਿਆਹ ਕਰੀ ਜਾਓ ਇਹਦੇ 'ਚ, ਅਤੇ ਉਹਦੇ ਵਿੱਚ ਕੁਛ ਵੀ ਨਹੀਂ ਹੈ, ਉੱਤੋਂ ਵਿਖਾਵਾ ਜਿਹਾ ਕਰਤਾ। ਅੱਡੇ ਵਾਸਤੇ ਬਣਿਆ, ਕੁੜੀਆਂ ਵਾਸਤੇ ਰਾਹ ਬਣਾਇਆ ਸੀ, ਅਤੇ ਇੱਥੇ ਗੰਦ ਪਾਇਆ, ਰੂੜੀਆਂ ਲਾ ਦਿੱਤੀਆਂ, ਅਤੇ ਇਸ ਵਾਰ ਰੌਲਾ ਬਹੁਤ ਪੜ ਰਿਹਾ ਇਹ ਰਾਹ ਪਿੱਛੇ। ਬਹੁਤ ਲੜਾਈਆਂ ਵੀ ਹੋਈਆਂ ਵੀ ਇਹਨੂੰ ਸਾਫ਼ ਕਰੋ, ਗੰਦ ਚੱਕਿਆ ਰੂੜੀਆਂ ਇੱਥੋਂ ਫਿਰ ਚੁਕਾਈਆਂ, ਅਤੇ ਯਾਨੀ ਕਿ ਫਿਰ ਲਾ ਹੀ ਜਾਂਦੇ ਆ ਲੋਕ। ਕੋਈ ਇਲਸ਼ਾਦ ਨਹੀਂ ਕੀਤਾ ਜੀ। ਹੀਰੋ ਨੇ ਸਮੈਕ ਜਿਹੜੀ ਆ ਪੰਜਾਬ 'ਚੋਂ ਬਾਰਡਰ ਏਰੀਏ ਸੀਗੀ, ਉਹਨੇ ਸਾਡੇ ਇਲਾਕੇ ਮਾਲਵੇ 'ਚ ਵੀ ਉਹਨੇ ਘਰ ਕਰ ਲਿਆ। ਕੋਈ ਪੁਲਿਸ ਦਾ ਉਹਦੇ 'ਤੇ ਕੰਟਰੋਲ ਨਹੀਂ ਹੈ। ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਖਤਮ ਹੁੰਦੀ ਜਾ ਰਹੀ ਹੈ। ਪਿੰਡ ਤਾਂ ਜੀ ਠੀਕ ਆ, ਅਤੇ ਮਤਲਬ ਆਹ ਲਾਈਟ ਲੁਟ ਦੀ ਪ੍ਰੋਬਲਮ ਮਾੜੀ ਜੀ ਆ ਜਾਂਦੀ ਹੈ, ਅਤੇ ਪਾਣੀ ਦਾ ਬਹੁਤ ਮੁਸ਼ਕਿਲ ਵਾਲੀ ਗੱਲ ਹੈ ਜੀ। ਪਾਣੀ ਪੂਣੀ ਬਾਹਰੋਂ ਭਰ ਕੇ ਲਿਆਉਂਦਾ ਜੀ, ਵੀ ਖਾਸ ਹੈ ਨਹੀਂ ਪ੍ਰਬੰਧ ਜੀ। ਇੱਕ ਤਾਂ ਸਾਡੇ ਪਿੰਡ ਦੇ ਵਿੱਚ ਸਫਾਈ ਨਹੀਂ ਹੈਗੀ, ਕੋਈ ਨਾਲੀ ਦੀ ਸਫਾਈ ਨਹੀਂ ਹੈ, ਬਹੁਤ ਹੀ ਜ਼ਿਆਦਾ ਗੰਦਗੀ ਹੈ। ਗੰਦਗੀ ਦੇ ਕਾਰਨ ਬੱਚਿਆਂ ਨੂੰ ਬਿਮਾਰੀਆਂ ਬਹੁਤ ਫੈਲ ਰਹੀਆਂ ਨੇ। ਇੱਕ ਪਾਣੀ ਸਾਫ਼ ਨਹੀਂ ਆ ਰਿਹਾ ਹੈਗਾ, ਪਾਣੀ ਖੜਿਆ ਰਹਿੰਦਾ। ਸਾਡੇ ਜਿਹੜਾ 12 ਦੇ ਮੂਹਰ ਦੀ ਨਾਲਾ ਲੰਘ ਰਿਹਾ, ਬਹੁਤ ਜ਼ਿਆਦਾ ਗੰਦਾ ਹੈ, ਸਾਰੀਆਂ ਬਿਮਾਰੀਆਂ ਫੈਲਦੀਆਂ, ਅਤੇ ਜਿਹੜਾ ਪੀਣ ਵਾਲਾ ਪਾਣੀ ਉਹਦਾ ਬੁਰਾ ਹਾਲ ਆ, ਕੋਈ ਪਾਣੀ ਨਹੀਂ ਆ ਰਿਹਾ ਕਿਸੇ ਪਾਸੇ। ਪਰ ਸਾਨੂੰ ਤਾਂ ਜੀ ਸਾਨੂੰ ਬਾਹਲੀ ਜ਼ਿਆਦਾ ਤਾਂ ਪਾਣੀ ਦੀ ਸਾਨੂੰ ਪ੍ਰੋਬਲਮ ਜ਼ਿਆਦਾ ਹੈ। ਪਾਣੀ ਨੂੰ ਸਾਨੂੰ ਸਰਕਾਰ ਨੇ ਇਹ ਕਿਹਾ ਸੀਗਾ ਵੀ ਅਸੀਂ ਫ੍ਰੀ ਪਾਣੀ ਤੁਹਾਨੂੰ ਦੇਵਾਂਗੇ, ਪਰ ਸਾਨੂੰ ਹੁਣ ਇਸ ਵਕਤ ਅਸੀਂ ਪਾਣੀ ਨੂੰ ਬਹੁਤ ਜ਼ਿਆਦਾ ਤੰਗ ਆ। ਗੰਦਾ ਪਾਣੀ ਆਉਂਦਾ ਨਾਲਿਆਂ ਦੇ ਵਿੱਚ, ਉਹ ਵੀ ਸਾਨੂੰ ਪੂਰਾ ਨਹੀਂ ਦਿੰਦਾ ਹੈ, ਉਹ ਵੀ ਅਸੀਂ ਵੀ ਹੁਣ ਸਾਨੂੰ ਇੰਨਾ ਔਖਾ, ਅਸੀਂ ਇੱਥੇ ਜਿਹੜਾ ਲੈਣਾ ਲੱਗੀਆਂ ਹੁੰਦੀਆਂ ਆਥਣ ਨੂੰ, ਸੁਬਹਾ ਨੂੰ ਸ਼ਾਮ ਨੂੰ ਇਹ ਗੁਰਦੁਆਰੇ 'ਚੋਂ ਵੀ ਪਾਣੀ ਮੁੱਕ ਜਾਂਦਾ। ਅਤੇ ਤੁਹਾਨੂੰ ਜਿਹੜਾ ਆਉਂਦਾ ਦੋ ਦੋ ਮਹੀਨੇ ਪਿੱਛੇ ਤੁਹਾਨੂੰ 250 ਦਿੰਦੇ ਆ, ਉਹ ਤੁਹਾਨੂੰ ਦੱਸਦੀਆਂ ਨੇ। ਸਾਨੂੰ ਕੋਈ ਸਾਡੀ ਮਦਦ ਨਹੀਂ ਕੋਈ ਕਰਦਾ, ਨਾ ਅਸੀਂ ਮਰਦੇ ਭੁੱਖੇ ਅਤੇ ਆਏ ਦਿਹਾੜੀ ਦਾ ਆਪਾਂ ਕਰਦੇ, ਦੱਸੋ ਅਸੀਂ। ਸਰਕਾਰ ਸਾਡੀ ਕੋਈ ਸਾਰ ਨਹੀਂ ਜੀ ਲੈਂਦੀ, ਗਰੀਬ ਜਨਤਾ ਦੀ ਤਾਂ ਕੋਈ ਬਾਤ ਨਹੀਂ ਪੁੱਛਦਾ ਗਾ। ਬੇਰੁਜ਼ਗਾਰ ਆ ਨੌਜਵਾਨ ਪੀੜ੍ਹੀ ਤੁਰੀ ਫਿਰਦੀ ਹੈ, ਕੋਈ ਰੁਜ਼ਗਾਰ ਨਹੀਂ ਦਿੰਦਾ, ਕੋਈ ਮੈਂਬਰ ਸਰਪੰਚ ਸਾਨੂੰ ਕੋਈ ਸਹੂਲਤ ਨਹੀਂ ਦਿੰਦਾ ਗਾ। ਪਿੰਡਾਂ ਦੇ ਸਾਡੇ ਛੱਪੜ ਦਾ ਬਹੁਤ ਔਖਾ ਜੀ, ਕਿਤੇ ਪਾਣੀ ਨਹੀਂ ਨਿਕਲਦਾ, ਜਦੋਂ ਵੀ ਆ ਮੀਂਹ ਪੈਂਦਾ ਸਾਰੀ ਸੜਕ ਟੁੱਟ ਜਾਂਦੀ ਹੈ, ਆ ਸੜਕ ਦੇ ਉੱਤੋਂ ਦੀ ਪਾਣੀ ਐਂ ਖੇਤਾਂ ਨੂੰ ਜਾਂਦਾ। ਦੇਖ ਤਾਂ ਸਰ ਜੀ ਇਹ ਗੱਲ ਆ ਵੀ ਆਪਣੇ ਪਾਣੀ ਦੀ ਬਹੁਤ ਪ੍ਰੋਬਲਮ ਆ, ਵੀ ਅੱਜ ਜਿਸ ਤਰ੍ਹਾਂ ਇਸ ਪਾਣੀ ਦਿਖ ਰਿਹਾ ਖੜਾ, ਅਤੇ ਇਸ ਤਰ੍ਹਾਂ ਜਗ੍ਹਾ ਜਿਹੜੀ ਕਵਰ ਹੋ ਜਾਣੀ ਆ, ਅਤੇ ਅਬਜਾਲ ਦੀ ਪਾਣੀ ਲੰਘਣ ਨੂੰ ਜਗ੍ਹਾ ਹੈ ਨਹੀਂ ਜੀ, ਮੋਟਰਸਾਈਕਲ ਸਕੂਟਰ ਬਿਨਾਂ ਮਤਲਬ ਡਿੱਗਦੇ ਆ ਜੀ। ਵਿਕਾਸ ਤਾਂ ਫਿਰ ਕਿੱਥੇ ਹੋਇਆ ਜਦੋਂ ਇਹ ਕਾਗਜ਼ਾਂ 'ਚ ਹੀ ਹੋਏ ਵੇ ਆ, ਔਨ ਗਰਾਊਂਡ ਕੋਈ ਚੀਜ਼ ਨਹੀਂ ਗੀ। ਪਿੱਛੇ ਗੈਸ ਸਿਲੰਡਰ ਦੀ ਏਜੰਸੀ, ਅਸੀਂ ਉੱਥੇ ਲੈਣ ਜਾਂਦੇ ਹਾਂ ਗੈਸ, ਸਾਨੂੰ 4-4 ਵਜੇ ਤੋਂ ਲੈਣਾ 'ਚ ਲੱਗਣਾ ਪੈਂਦਾ ਤਾਂ ਜਾ ਕੇ ਸਾਨੂੰ ਸਿਲੰਡਰ ਮਿਲਦਾ। ਸਾਡੇ ਇੱਥੇ ਪੁਲੀ ਪਾ ਕੇ ਪਾਣੀ ਕੱਢਿਆ ਹੋਇਆ ਸੀਗਾ, ਉਸ ਤੋਂ ਬਾਅਦ ਪੁਲੀ ਪੱਟਤੀ, ਪਾਣੀ ਜਿਹੜਾ ਉੱਥੇ ਸਿੱਧਾ ਚਲੇ ਗਿਆ। ਉਹ ਗਾੜੀ ਸੀਵਰੇਜ ਪਿਆ ਹੋਇਆ ਹੈ, ਸੀਵਰੇਜ 'ਚ ਸਾਡਾ ਪਾਣੀ ਇੱਕ ਮਤਲਬ 4-5 ਮੈਂਬਰ ਉਹਨਾਂ ਨੇ ਨਹੀਂ ਨਿਕਲ ਦਿੱਤਾ। ਪਾਣੀ ਜਗ੍ਹਾ ਜਗ੍ਹਾ 'ਤੇ ਖੜਾ ਹੈਗਾ, ਸਾਡਾ ਛੋਟਾ ਸ਼ਹਿਰ ਕਰਕੇ ਇਹਨੂੰ ਕੋਈ ਨਹੀਂ ਸੁਣਦਾ ਗਾ। ਵੋਟਾਂ ਲੈਣ ਵਾਸਤੇ ਆਉਂਦੇ ਆ, ਉਦੋਂ ਕਹਿੰਦੇ ਸੀ ਅਸੀਂ ਸਾਰਾ ਕੰਮ ਤੁਹਾਡਾ ਕਰਾਂਗੇ, ਪਰ ਕੋਈ ਨਹੀਂ ਕਰਦਾ ਸਾਡਾ ਇਹ ਕੰਮ। ਹਲਕੇ ਦੀ ਹਾਲਤ ਅਤੇ ਲੋਕਾਂ ਦੀ ਪ੍ਰਤੀਕਿਰਿਆ ਵਿਕਾਸ ਕਾਰਜਾਂ ਦੀ ਹਕੀਕਤ ਤੋਂ ਪਰਦਾ ਚੁੱਕਦੀ ਹੈ। ਹਲਕੇ ਦੇ ਮੌਜੂਦਾ ਕਾਂਗਰਸੀ ਵਿਧਾਇਕ ਵੀ ਹਲਕੇ 'ਚ ਵਿਕਾਸ ਕਾਰਜ ਨਾ ਹੋਣ ਦੀ ਗੱਲ ਕਬੂਲ ਕਰਦੇ ਨੇ, ਪਰ ਉਹ ਇਸ ਦਾ ਕਾਰਨ ਮੌਜੂਦਾ ਅਕਾਲੀ ਭਾਜਪਾ ਸਰਕਾਰ ਦਾ ਹਲਕੇ ਨਾਲ ਮਤਰੇਈ ਮਾਂ ਵਾਲਾ ਸਲੂਕ ਦੱਸ ਰਹੇ ਨੇ। ਅਜੀਤ ਸਿੰਘ ਸ਼ਾਂਤ ਇਸ ਵਾਰ ਕਾਂਗਰਸ ਦੀ ਟਿਕਟ ਤੋਂ ਚੋਣ ਲੜ ਰਹੇ ਨੇ। ਉਹ ਦਾਅਵਾ ਕਰਦੇ ਨੇ ਕਿ ਕਾਂਗਰਸ ਦੀ ਸਰਕਾਰ ਬਣਨ 'ਤੇ ਹਲਕੇ ਦਾ ਵੱਡੇ ਪੱਧਰ 'ਤੇ ਵਿਕਾਸ ਹੋਏਗਾ। ਸਾਡੇ ਸੜਕਾਂ ਦਾ ਬਹੁਤ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇੱਕ ਵੀ ਸਾਡੇ ਜਦੋਂ ਦੀ ਇਹ ਸਰਕਾਰ ਬਣੀ ਹੈ, ਇੱਕ ਵੀ ਸੜਕ ਹੈ ਉਹਦੀ ਰਿਪੇਅਰ ਨਹੀਂ ਕੀਤੀ ਗਈ। ਨਵੀਂ ਸੜਕ ਦਾ ਨੀਂਹ ਪੱਥਰ ਰੱਖਣਾ ਤਾਂ ਦੂਰ ਦੀ ਗੱਲ ਹੈ। ਬਾਕੀ ਨਿਹਾਲ ਸਿੰਘ ਵਾਲਾ ਸਾਡਾ ਤਹਿਸੀਲ ਹੈੱਡਕੁਆਟਰ ਹੈ, ਉੱਥੇ ਸੀਵਰੇਜ ਤੱਕ ਹੈ ਨਹੀਂ ਗਾ, ਲੜਕੀਆਂ ਦਾ ਕਾਲਜ ਤੱਕ ਹੈ ਨਹੀਂ ਗਾ। ਇਹੋ ਜਿਹੜੇ ਸਾਡੇ ਕੰਮ ਹੈ ਉਹਨਾਂ ਨੂੰ ਅਸੀਂ ਪ੍ਰਾਥਮਿਕਤਾ ਦੇਣੀ ਹੈ। ਤਹਿਸੀਲ ਹੈੱਡਕੁਆਟਰ ਸਬ ਡਿਵੀਜ਼ਨ ਸਾਡਾ ਬਣਿਆ, ਉਹਦੇ 'ਤੇ ਮਿਊਂਸਪੈਲਿਟੀ ਅਜੇ ਤੱਕ, ਨਗਰ ਪੰਚਾਇਤ ਜਿਹੜਾ ਪੰਚਾਇਤ ਤੋਂ ਅਗਲਾ ਸਟੈਪ ਹੈ ਉਹ ਨਹੀਂ ਸਾਨੂੰ। ਮੈਂ ਵਿਧਾਨ ਸਭਾ 'ਚ 3 ਵਾਰ ਉਹਦੇ 'ਤੇ ਬੋਲਿਆ ਵੀ ਹਾਂ ਔਰ ਡਿਮਾਂਡ ਵੀ ਕੀਤੀ ਹੈ, ਲੇਕਿਨ ਨਗਰ ਪੰਚਾਇਤ 'ਤੇ ਨੋਟੀਫਾਈ ਨਹੀਂ ਕਰ ਸਕੇ। ਇਹ ਅਸੀਂ ਪ੍ਰਾਥਮਿਕਤਾ ਦੇ ਨਾਲ ਕਰਾਵਾਂਗੇ। ਤੀਜਾ ਜਿਹੜਾ ਇਨਸਾਫ ਹੈ ਉਹ ਬਰੂਹਾਂ 'ਤੇ ਹੋਣਾ ਚਾਹੀਦਾ, ਉਹ ਸਾਡੇ ਜਿਹੜੀ ਇੱਕ ਜੱਜ ਦੀ ਪੋਸਟ ਬਣਦੀ ਹੈ ਜਿਹਦੇ 'ਤੇ ਬਿਲਡਿੰਗ ਬਣ ਕੇ ਤਿਆਰ ਹੈ ਔਰ ਚੀਫ ਜਸਟਿਸ ਉਹਦੇ ਸਰਵੇਅਰ ਵੀ ਆ ਕੇ ਸਾਰਾ ਮੁਕੰਮਲ ਕਰਕੇ ਲੈ ਗਏ, ਲੇਕਿਨ ਅਜੇ ਤੱਕ ਜੱਜ ਦੀ ਪੋਸਟ ਇਹਨਾਂ ਨੇ ਨਹੀਂ ਦਿੱਤੀ, ਉਹ ਵੀ ਅਸੀਂ ਲਿਆਉਣ ਦਾ ਜਾਂਦਾ। ਮੈਂ ਆਪਦੀ ਜ਼ਿੰਦਗੀ 'ਚ ਪਿਛਲੇ 5 ਸਾਲਾਂ 'ਚ ਪਹਿਲੀ ਵਾਰ ਦੇਖਿਆ ਕਿ ਪੰਜਾਬ ਦੇ ਮੋੜਾਂ 'ਤੇ ਸਮੈਕ ਵਿਕਦੀ ਹੈ ਜੋ ਅਫਗਾਨਿਸਤਾਨ 'ਚੋਂ ਸਮਗਲ ਹੁੰਦੀ ਹੈ। ਇਹ ਬਹੁਤ ਮਾੜਾ ਅਤੇ ਬਹੁਤ ਭੈੜਾ ਰਿਵਾਜ਼ ਜਿਹੜਾ ਸਾਡੇ ਪੰਜਾਬ ਲਈ ਇਹਨਾਂ ਨੇ ਦਿੱਤਾ। ਇਸ ਕਰਕੇ ਇਸ ਰਾਜ ਨੇ ਗੁੰਡਾ ਰਾਜ ਸਾਨੂੰ ਦਿੱਤਾ, ਰਾਜ ਨੇ ਹੀ ਸੇਵਾ ਦਾ ਸੰਕਲਪ ਇਹਨਾਂ ਨੇ
गुंडे राज दे रूप विच साडे सामने पेश कीता है, क्योंकि अज कोई 100 रुपया लेके मोटरसाइकिल ते जांदा वो सुरक्षित नहीं, उन्हें कुटिया भी जांदा और यह कहा जाता है कि सिर्फ तेरे को 100 रुपया ही निकल, सानू तेनू लुट्टन वास्ते साढ़े ज़्यादा पैसे खर्च हो गए। इस तरह के साडे निहाल सिंह वाले थाने के सामने 5 लाख रुपया लुटे। अकाली दल वालों इस बार हलका निहाल सिंह वाला तो महिला उम्मीदवार को चोन मैदान च उतारिया गया है। अकाली दल वालों इस हलके च बीबी राजविंदर कौर सरगर्म ने। बीबी राजविंदर कौर बादल परिवार नाल नेड़ता रखने वाले मरहूम पार्लीमेंट मैंबर जोरा सिंह मानदी नूह ने बेशक राजविंदर कौर नूं सियासत दा कोई बहुता तजर्बा नहीं है, पर फिर भी वो अपने हमायतियां दे सहयोग नाल हलके दे लोकां नाल लगातार राबता कायम कर रहे ने। हलके च विकास कार्ज ना होण दी गल तां वो भी स्वीकार करदे ने, पर नाल ही मुड़ तो अकाली सरकार बनन ते विकास कार्ज करवाउण दी गल भी करदे ने। साडा हलका निहाल सिंह वाले दे 62 पिंड और 62 पिंडां नूं संगत दर्शन दे दौरान बहुत ही वड्डी रकमां दे विच संगत दर्शन दे विच ग्रांडां दित्तियां सरदार सुखबीर सिंह बादल साहब ने, गलियां नालियां दे पिंडां दे विकास लई और पिंड पिंड दे विच आरओ सिस्टम साफ पानी दे वास्ते ऑलरेडी जिहड़ा उन्हां ने प्रबंध कीता होया जो लगभग लग भी चुके और लग भी रहे हैं। और फिर भी जिहड़ियां हैगियां लिंक रोड दियां सड़कां उन्हां दा बहुत ही माड़ा हालत आ, खड्डे आ। देखो जी जो नौजवानों दे सुखबीर बादल साहब ने क्लबां लई जो उन्होंने खेड का समान क्लबां लई जिम का समान दिता, और असी सारे ही जानते हैं कि जो कबड्डी की खेड आनू एक राष्ट्रीय पद्धर की खेड बना दिता गया है, जिस तो जोड़े साढ़े पंजाब के नौजवान आ बहुत ही प्रेरित आ। और जी कबड्डी आ नशा मुक्त कबड्डी जी उन्होंने खेड बनाई हुई आ, नौजवान जी सा पीढ़ी आ प्रेरित हो के कबड्डी खेड वाल उन्होंने जोड़ा रुझान वो दिन ब दिन जोड़ा वाधा जा रहा और लगभग नशे तो दूर होंगे जा रहे हैं। जे इस तरह साड़ी सरकार दुबारे आवे, श्रोमणी अकाली दल भाजपा की गठजोड़ की सरकार आवे और साडा सब का सहयोग पिंडा का नगर का पंचा सरपंचा का इस तरह ही रहा। तो मैं कहनी कि आने वाले समय के जो साड़ी नौजवान पीढ़ी नशे वाल वधदी जा रही है वह जरूर वह घटनी शुरू हो जू। विधानसभा हलका निहाल सिंह वाला तो कांग्रेस अते अकाली दल वालों अपने अपने उम्मीदवार चोन मैदान च उतारे जाने तो बाद हलके दे सियासी माहौल च गर्मी आ गई है। अकाली दल दे उम्मीदवार दा हलके अते सियासत च नवा होना जिथे कांग्रेस दे उम्मीदवार लई फायदेमंद हो सकता है, उथे कांग्रेस दी स्थानक पद्धर दी अंदरूनी फुट भी अकाली उम्मीदवार नूं फायदा पहुंचा सकती है। निहाल सिंह वाला मालवे दे उन्हां हलकियां चों है जिथे डेरा सच्चा सौदा अते होरनां स्थानक डेरियां दा प्रभाव चोण नतीजियां नूं असरअंदाज कर सकता है। कहिंदे हलकियां चों हलका जे वेखणा होवे तां हलका निहाल सिंह वाला जिथे गोडे गोडे टोए ते टुटियां सड़कां कढ दिंदियां ने सबदियां रड़कां, ए सी हलका निहाल सिंह वाला। नवा हलका लेके जल्दी हाजिर होवांगे, तद तक लई तुसीं वेखदे रहो डीएनआईट न्यूज़। पर अपनी राय ना देना पुन्ना एडिटर @dianitnews.com ते धन्नवाद।